बिस्मिल्लाहिर्रहमानिर्रहीम। ठंडा मशरूब लैके आए असी अज तुहाडे वास्ते। असी अज खरबूजे का मिल्क शेक बनाउणा ते इहदे वास्ते जिहड़ियां चीज़ां चाहीदियां ਉਹਦੇ ਵਾਸਤੇ ਅਸੀਂ ਇੱਕ ਛੋਟਾ ਖਰਬੂਜ਼ਾ ਲੈ ਕੇ ਉਹਦੇ ਛੋਟੇ ਪੀਸ ਕੱਟ ਲਏ। ਚੀਨੀ ਅਸੀਂ 5 ਟੇਬਲ ਸਪੂਨ ਲੈ ਲਈ। ਦੁੱਧ ਅਸੀਂ ਅੱਧਾ ਲੀਟਰ ਲੈ ਲਿਆ ਤੇ ਬਰਫ਼ ਦੇ ਕਿਊਬ ਲੈ ਲਏ। ਹੁਣ ਅਸੀਂ ਇਹਨੂੰ ਬਣਾਉਣੇ ਆ। ਸਭ ਤੋਂ ਪਹਿਲਾਂ ਅਸੀਂ ਖਰਬੂਜ਼ੇ ਪਾ ਲੈਣੇ ਵਿੱਚ। चीनी पा लैनी, बर्फ पा लैनी, दूध पा लेना, ਖਰਬੂਜ਼ੇ ਦਾ ਮਿਲਕ ਸ਼ੇਕ ਸਾਡਾ ਬਹੁਤ ਟੇਸਟੀ ਬਣਿਆ। ਹੁਣ ਅਸੀਂ ਇਹਨੂੰ ਗਲਾਸਾਂ 'ਚ ਪਾ ਲੈਂਦੇ। ਉਮੀਦ ਹੈ ਸਾਡੀ ਇਹ ਰੈਸਪੀ ਤੁਹਾਨੂੰ ਜ਼ਰੂਰ ਪਸੰਦ ਆਏਗੀ। ਅੱਲਾ ਹਾਫਿਜ਼।